ਸ਼ਹਿਰ ਚ ਬੰਦੇ ਵੀ ਸਵਾਰੇ ਕੱਲੀ ਵਾਹੀ ਨਹੀਂ ਕਰੀ ਤੇਰਾ ਸੋਚੀ ਜੱਟ ਨੇ ਤਬਾਹੀ ਨਹੀਂ ਕਰੀ ਲਿਖਣ ਤੋਂ ਪਹਿਲਾਂ ਬਿਲੋ ਪੜੀ ਜ਼ਿੰਦਗੀ ਮੈਂ ਬਹੁਤੀ ਕੀਤਾ ਚਰਕਾਨੇ ਹਵਾ ਤਾਹੀ ਨਹੀਂ ਕਰੀ ਅੱਧ ਚ ਜੱਟਾਂ ਨੇ ਕਦੇ ਵੈਰ ਛੱਡਣਾ ਦੇਖਿਆ ਗਰੀਬੀ ਤਾਂ ਹੀ ਪੈਰ ਛੱਡਣਾ ਤੈਨੂੰ ਛੱਡਣਾ ਤਾਂ ਬਿਲੋ ਗੱਲ ਦੂਰ ਦੀ ਨਹੀਂ ਮੈਂ ਤਾਂ ਮਾਰੇ ਟਾਈਮ ਵਿੱਚ ਕੱਲੇ ਗੈਰ ਛੱਡਣਾ ਪੁੱਛਦੀ ਤੂੰ ਰਹਿੰਦੀ ਪਿੱਛੇ ਮਾਮੇ ਕਿਉਂ ਲੱਗਿਆ ਤੁਹਾਡੇ ਪਿੰਡ ਕਤਲ ਹੋਏ ਜੋ